ਤੇ ਇੱਕ ਹੱਥ ਵਿੱਚ ਮੇਰਾ ਕੈਮਰਾ ਤੇ ਇੱਕ ਹੱਥ ਮੈਂ ਬਾਈਕ ਚਲਾ ਰਿਹਾ ਹਾਂਗਾ ਹੌਲੀ ਹੌਲੀ। ਹੈਲੋ ਐਵਰੀਵਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਹੀ ਹੋਵੋਗੇ, ਠੀਕ ਹੀ ਰਹਿਣਾ। ਮੈਂ ਤੁਹਾਡਾ ਕੈਫੀ ਤਗੜ ਅਤੇ ਤੁਸੀਂ ਦੇਖ ਰਹੇ ਕੈਫੀ ਤਗੜ ਬਲੌਗ। ਹੋਪ ਕਰਦਾ ਕਿ ਤੁਸੀਂ ਬਿਲਕੁਲ ਠੀਕ ਹੋਵੋਗੇ। ਅੱਜ ਥੋੜ੍ਹਾ ਮੈਂ ਲੇਟ ਹੋ ਗਿਆ ਬਲੌਗ ਬਣਾਉਣ ਲਈ, ਕੁਛ ਮੈਨੂੰ ਕੰਮ ਸੀ ਇਸ ਕਰਕੇ। ਚਲੋ ਕੋਈ ਗੱਲ ਨਹੀਂ, ਐਨੀਵੇ ਕੋਈ ਦਿੱਕਤ ਨਹੀਂ। ਅਤੇ ਮੈਨੂੰ ਆ ਸੀਗਾ ਥੋੜ੍ਹਾ ਕੰਮ, ਮੈਂ ਉਸ ਕੰਮ ਲਈ ਜਾ ਰਿਹਾ ਸੀਗਾ, ਠੀਕ ਹੈ ਨਾ। ਅਤੇ ਕੰਮ ਕੀ ਸੀ, ਕੁਝ ਜ਼ਿਆਦਾ ਨਹੀਂ ਸੀ, ਘਰ ਕੁਛ ਲਿਆਉਣ ਵਾਲਾ ਸੀਗਾ, ਉਹ ਖਤਮ ਹੋ ਚੁੱਕਿਆ। ਆਈ ਥਿੰਕ ਮੈਂ ਕੁਛ ਖਾਣ ਲਈ ਲੈਣ ਜਾ ਰਿਹਾ ਸੀਗਾ, ਕੁਛ ਇੱਦਾਂ ਦਾ ਕੁਛ ਨਹੀਂ, ਅਤੇ ਉਹ ਮੁੱਕ ਚੁੱਕਿਆ, ਜੋ ਕਿ ਮੈਨੂੰ ਬਹੁਤ ਹੀ ਪਸੰਦ ਆ। ਉਹ ਪਰ ਲੈਣ ਜਾਵਾਂਗੇ ਥੋੜ੍ਹੇ ਟਾਈਮ ਤੱਕ। ਉਹਦੇ ਲਈ ਮੈਂ ਬਲੌਗ ਨਹੀਂ ਬਣਾ ਪਾਇਆ ਸੀ, ਥੋੜ੍ਹੇ ਕੰਮ ਇਸ ਕਰਕੇ ਨਹੀਂ ਬਣਾ ਪਾਇਆ ਸੀਗਾ। ਅਤੇ ਅੱਜ ਇੱਕ ਦਿਨ ਸੱਟ ਕੇ ਬਲੌਗ ਬਣਾਉਂਦੀ, ਅਤੇ ਮੈਂ ਰੈਗੂਲਰਲੀ ਬਲੌਗ ਬਣਾਉਣਾਗਾ, ਕੋਈ ਗੱਲ ਨਹੀਂ। ਅਤੇ ਮੈਨੂੰ ਲੱਗੇ ਥੋੜ੍ਹੀ ਹੁਣ ਭੁੱਖ, ਮੈਂ ਜਾ ਕੇ ਮੈਂ ਥੋੜ੍ਹਾ ਉੱਪਰ ਆਇਆ ਸੀਗਾ। ਐਕਚੁਅਲੀ ਕੀ ਸੀ, ਮੇਰੇ ਉੱਪਰ ਲੈਪਟੋਪ ਪਿਆ ਸੀ, ਮੈਂ ਉਹ ਚੱਕ ਕੇ ਨੀਚੇ ਲੈ ਕੇ ਜਾਣਾ ਸੀਗਾ। ਅਤੇ ਉਸ ਤੋਂ ਬਾਅਦ ਕੀ ਹੈਗਾ, ਹੁਣ ਮੈਂ ਥੋੜ੍ਹਾ ਕੰਮ ਉਹ ਕਰਾਂਗਾ, ਅਤੇ ਨੈਕਸਟ ਕੀ ਹੈ, ਮੈਨੂੰ ਲੱਗੇ ਹੁਣ ਥੋੜ੍ਹੀ ਜਿਹੀ ਭੁੱਖ, ਅਤੇ ਮੈਂ ਜਾ ਕੇ ਪੀਣਾ ਕੁਛ, ਜਾਂ ਤਾਂ ਮੈਂ ਚਾਹ ਪੀਊਂਗਾ ਜਾਂ ਮੈਂ ਬਿਸਕੁਟ ਖਾ ਲੂੰਗਾ। ਤਾਂ ਨੈਕਸਟ ਆਪਾਂ ਚੱਲਦੇ ਹਾਂਗੇ, ਜੋ ਅੱਜ ਮੈਂ ਥੋੜ੍ਹਾ ਕੰਮ ਉਹਦੇ ਲਈ। ਚਲੋ ਆਪਾਂ ਥੋੜ੍ਹੇ ਟਾਈਮ ਲਈ ਚੱਲਦੇ ਹਾਂ ਨੀਚੇ, ਅਤੇ ਜੋ ਮੇਰਾ ਕੰਮ ਪੈਂਡਿੰਗ ਉਹ ਕਰਾਂਗਾ ਨੈਕਸਟ ਆਪਾਂ ਲੈਣ ਜਾ ਰਿਹਾ, ਕਿਉਂਕਿ ਐਕਚੁਅਲੀ ਮੈਨੂੰ ਬਹੁਤ ਪਸੰਦ ਆ, ਮੈਂ ਰੈਗੂਲਰ ਖਾਣਾ ਰਹਿੰਦਾ ਉਹਨੂੰ। ਅਤੇ ਹੁਣ ਉਹ ਮੁੱਕ ਚੁੱਕੀ ਹੈ, ਅਤੇ ਮੈਂ ਜਾ ਰਿਹਾ ਉਹ ਚੀਜ਼ ਲੈਣ ਵਾਸਤੇ। ਹੋਪ ਕਰਦਾ ਕਿ ਥੋੜ੍ਹਾ ਬਹੁਤ ਟਰੈਵਲ ਹੋਵੇ, ਟਰੈਵਲ ਤਾਂ ਕਰਾਂਗੇ ਥੋੜ੍ਹਾ। ਮੈਂ ਜਿੱਥੇ ਮੈਂ ਰੈਗੂਲਰ ਜਾਂਦਾ ਹੁੰਦਾ ਸੀਗਾ, ਰੈਗੂਲਰ ਮੀਨਸ ਕਿ ਜਿੱਥੇ ਕਿ ਮੈਂ ਜਾਂਦਾ ਸੀਗਾ, ਹਮੇਸ਼ਾ ਟਰੈਵਲ ਲਈ ਜਾਂਦਾ ਹੁੰਦਾ ਗਾ, ਜਿਹੜੀ ਕਿ ਮੈਨੂੰ ਪਲੇਸ ਬਹੁਤ ਪਸੰਦ ਆ ਗਿਆ। ਪਹਿਲਾਂ ਵੀ ਮੈਂ ਲਾਸਟ ਵੀਡੀਓ 'ਚ ਪਾਈਆਂ ਨੇਗੀਆਂ, ਤੁਸੀਂ ਦੇਖ ਲਓ ਜਾ ਕੇ। ਅਤੇ ਅੱਜ ਮੈਂ ਉੱਥੇ ਘੁੰਮਣ ਲਈ ਜਾ ਰਿਹਾ ਸੀਗਾ। ਹੋਪ ਕਰਦਾ ਕਿ ਤੁਹਾਨੂੰ ਉੱਥੇ ਵੀ ਬਹੁਤ ਅੱਛਾ ਲੱਗੂ, ਕਿਉਂਕਿ ਮੈਨੂੰ ਉਸ ਕਰਕੇ ਜਾਣਾ ਪਸੰਦ ਹੈਗਾ, ਕਿਉਂਕਿ ਉੱਥੇ ਨਾ ਬਿਲਕੁਲ ਸ਼ਾਂਤ ਮਾਹੌਲ ਆ, ਬਿਲਕੁਲ ਕੋਈ ਟ੍ਰੈਫਿਕ ਨਹੀਂ, ਕੋਈ ਕੁਛ ਨਹੀਂ ਹੈਗਾ, ਬਿਲਕੁਲ ਐਨ ਨੈਚੁਰਲ ਚੀਜ਼ਾਂ ਨੇ ਉੱਧਰ, ਇਸ ਕਰਕੇ ਮੈਂ ਉੱਧਰ ਜਾਣਾ ਹੁੰਦਾ ਗਾ। ਅਤੇ ਚਲੋ ਐਨੀਵੇ ਆਪਾਂ ਚੱਲਦੇ ਹਾਂਗੇ ਨੀਚੇ, ਅਤੇ ਮੈਂ ਚਾਹ ਪੀਣਾ ਨਾਲ ਖਾਵਾਂਗਾ ਬਿਸਕੁਟ, ਅਤੇ ਇਹੋ ਜਿਹੇ ਹੋਰ ਕੁਛ ਖਾਣ ਉਹ ਖਾਵਾਂਗਾ, ਅਤੇ ਫਿਰ ਚੱਲਦੇ ਆਪਾਂ ਜੋ ਮੈਨੂੰ ਅੱਜ ਕੰਮ ਆਗਾ ਉਸਦੇ ਲਈ। ਅਤੇ ਅਬ ਮਿਲਦੇ ਆ ਹੁਣ ਕਿਚਨ 'ਚ ਹੀ ਮਿਲਦੇ ਆ, ਕਿਉਂਕਿ ਉੱਥੇ ਮੈਂ ਆਪਣੀ ਚਾਹ ਪੀਊਂਗਾ, ਥੋੜ੍ਹਾ ਜਿਹਾ ਦੁੱਧ ਪਾ ਲੂੰਗਾ, ਮਿਕਸਅਪ ਜਿਹਾ ਕਰ ਲਵਾਂਗਾ। ਅਤੇ ਫਿਲਹਾਲ ਹੁਣ ਚੱਲਦੇ ਆਪਾਂ ਨੀਚੇ, ਅਤੇ ਪੀਂਦੇ ਚਾਹ, ਅਤੇ ਆਪਾਂ ਬਿਸਕੁਟ ਖਾਵਾਂਗੇ। ਪਹਿਲੇ ਮੈਂ ਆ ਗਿਆ ਸੀ ਕਿਚਨ 'ਚ, ਅਤੇ ਮੈਂ ਚਾਹ ਆਪਣੀ ਪਾ ਲਈ ਸੀਗੀ, ਅਤੇ ਥੋੜ੍ਹਾ ਜਿਹਾ ਦੁੱਧ ਪਾ ਲਿਆ ਸੀਗਾ, ਅਤੇ ਨਾਲ ਮੈਂ ਲੈ ਥੋੜ੍ਹੇ ਬਿਸਕੁਟ, ਹੋ ਸਕਦਾ ਇਹ 'ਚ ਨਮਕੀਨ ਵਗੈਰਾ ਵੀ ਮੈਂ ਪਾ ਲਾਂ। ਆਈ ਥਿੰਕ ਨਮਕੀਨ ਕਿੱਥੇ ਗਿਆ, ਨਮਕੀਨ, ਹਾਂ ਆਈ ਸੀਗਾ ਨਮਕੀਨ, ਅਤੇ ਇਹ ਪਾ ਲਾਂਗਾ, ਅਤੇ ਫਿਰ ਖਾਣੇ ਹਾਂ। ਇਹ ਨਮਕੀਨ ਕਾਫੀ ਟੇਸਟੀ ਜਿਹਾ ਨਮਕੀਨ ਹੈਗਾ, ਅਤੇ ਕਰੰਚੀ ਟਾਈਪ ਦਾ ਕੁਛ ਇਹ ਹੈਗਾ, ਅਤੇ ਉਹ ਪਾਉਣੇ ਥੋੜ੍ਹਾ ਜਿਹਾ। ਇਹ ਨਮਕੀਨ, ਅਤੇ ਨਾਲ ਹੋ ਗਏ ਬਿਸਕਿਟ, ਅਤੇ ਨਾਲ ਹੋ ਗਏ ਚਾਹ, ਅਤੇ ਬਹਿ ਕੇ ਪੀਂਦੇ ਹਾਂਗੇ ਫਿਰ ਆਪਾਂ। ਅਤੇ ਐਕਚੁਅਲੀ ਇਹਨੂੰ ਮੈਂ ਕਵਰ ਕਰਦਾ, ਕਿਉਂਕਿ ਜੇ ਮੈਂ ਕਵਰ ਨਾ ਕੀਤਾ ਇਹਨੇ ਫਿਰ ਜੋ ਨਾ ਹੋਰ ਕੁਛ ਹੋ ਜਾਂਦਾ, ਫਿਸਫਿਸਾ ਹੋ ਜਾਂਦਾ ਗਾ। ਅਤੇ ਪਹਿਲਾਂ ਮੈਨੂੰ ਲੱਗੇ ਥੋੜ੍ਹੀ ਭੁੱਖ, ਅਤੇ ਉਸ ਤੋਂ ਬਾਅਦ ਜਾਊਂਗਾ ਮੈਂ ਜਿਸ ਕੰਮ ਲਈ ਜਾਣਾ ਉਹਦੇ ਲਈ। ਅਤੇ ਪਹਿਲਾਂ ਮੈਂ ਖਾਊਂਗਾ ਇੱਕ ਕਟ, ਅਤੇ ਨਮਕੀਨ, ਅਤੇ ਚਾਹ, ਫਿਰ ਆਪ ਜੋ ਮੇਰਾ ਕੰਮ ਉਹ ਕਰਾਂਗੇ। ਓਕੇ, ਮੈਂ ਲਾਈਟ ਬੰਦ ਕਰਨੀ ਭੁੱਲ ਗਿਆ ਸੀਗਾ, ਲਾਈਟ ਮੈਂ ਬੰਦ ਕਰਤੀ, ਅਤੇ ਬੈਠ ਕੇ ਚਾਹ ਅਤੇ ਨਮਕੀਨ ਆਪਾਂ ਖਾਂਦੇ ਹਾਂਗੇ। ਬਾਹਰ ਬਹੁਤ ਵਧੀਆ ਧੁੱਪ ਨਿਕਲੇ, ਬਾਹਰ ਨਹੀਂ ਬੈਠਾਂਗਾ ਫਿਲਹਾਲ, ਮੈਂ ਅੰਦਰ ਹੀ ਬੈਠਾਂਗਾ। ਬਾਹਰ ਥੋੜ੍ਹੀ ਨਾ ਸ਼ੋਰ ਜਿਹਾ ਬਹੁਤ ਹੋ ਰਿਹਾ ਹੈਗਾ, ਖਾ ਲੈਣਾ ਡਰਾਇੰਗ ਰੂਮ 'ਚ, ਫਿਰ ਆਪਾਂ ਮਿਲ ਜਾਂਗੇ। ਓਕੇ, ਫਾਈਨਲੀ ਮੈਂ ਚਾਹ ਪੀ ਲਈ ਸੀਗੀ, ਬਿਸਕੁਟ ਖਾ ਲਏ, ਨਮਕੀਨ ਖਾ ਲਿਆ ਸੀਗਾ, ਅਤੇ ਹੁਣ ਚੱਲਦਾ ਮੈਂ ਜਿਸ ਕੰਮ ਲਈ ਜਾਣਾ ਸੀਗਾ। ਕੰਮ ਤਾਂ ਕੀ ਹੈ, ਬਸ ਘਰ ਦੇ ਕੁਛ ਹੈਗਾ, ਅਤੇ ਆਈ ਥਿੰਕ ਖਾਣ ਵਾਲੀ ਚੀਜ਼ ਆ ਉਹ ਲੈ ਕੇ ਆਉਣਾ। ਦੇਖੋ ਮੈਨੂੰ ਬਹੁਤ ਜ਼ਿਆਦਾ ਉਹ ਚੀਜ਼ ਬਹੁਤ ਪਸੰਦ ਆਈ, ਅਤੇ ਮੈਂ ਉਸ ਕਰਕੇ ਲੈਣ ਜਾ ਰਿਹਾ ਹੈਗਾ। ਅਤੇ ਆਈ ਹੋ ਉਸ ਤੋਂ ਬਾਅਦ ਕਿ ਸ਼ਾਇਦ ਮੇਰਾ ਕੋਈ ਟਰੈਵਲ ਬਣ ਜਾਵੇ ਛੋਟਾ ਜਿਹਾ ਕਿਤੇ ਘੁੰਮਣ ਦੇ ਲਈ। ਆਈ ਥਿੰਕ ਮੈਂ ਉਸ ਸਾਈਡ 'ਤੇ ਜਾ ਰਿਹਾ ਜਿੱਥੇ ਕਾਫੀ ਸ਼ਾਂਤ ਮਾਹੌਲ ਆ, ਬਿਲਕੁਲ ਹੀ ਐਨ ਨੈਚੁਰਲ ਚੀਜ਼ ਨਹੀਂ ਆ, ਅਤੇ ਮੈਂ ਉੱਧਰ ਵੀ ਜਾਵਾਂਗਾ। ਅਤੇ ਫਿਲਹਾਲ ਤਾਂ ਮੈਂ ਜਾਵਾਂਗਾ ਸਕੂਟਰ, ਹਾਂ ਮੈਂ ਸਕੂਟਰ 'ਤੇ ਜਾਵਾਂਗਾ। ਬਾਈਕ ਤਾਂ ਖੜ੍ਹੀ ਸੀਗੀ ਘਰ ਦੇ ਵਿੱਚ, ਮੈਨੂੰ ਆਈ ਥਿੰਕ ਮੈਨੂੰ ਧਿਆਨ ਵਿੱਚ ਨਹੀਂ ਸੀ ਕਿ ਬਾਈਕ ਨੀਚੇ ਖੜ੍ਹੀ ਆ, ਕਿਉਂਕਿ ਮੈਂ ਹੁਣੀ ਨੀਚੇ ਆਇਆ ਹਾਲੇ, ਅਤੇ ਮੈਂ ਦੇਖਿਆ ਤਾਂ ਬਾਈਕ ਖੜ੍ਹੀ ਸੀਗੀ। ਇਸ ਵਕਤ ਮੈਂ ਸਕੂਟਰ 'ਤੇ ਨਹੀਂ ਜਾਵਾਂਗਾ, ਹੁਣ ਬਾਈਕ 'ਤੇ ਜਾਵਾਂਗਾ, ਕਿਉਂਕਿ ਮੈਨੂੰ ਨਹੀਂ ਪਤਾ ਸੀ ਕਿ ਵੀ ਬਾਈਕ ਇਸ ਵਕਤ ਖੜ੍ਹੀ ਹੋਊਗੀ ਨਾ, ਅਤੇ ਬਾਈਕ ਖੜ੍ਹੀ ਆਪਾਂ ਹੁਣ ਬਾਈਕ 'ਤੇ ਮੈਂ ਜਾਂਦਾ ਗਾ, ਕਿਉਂਕਿ ਹੁਣ ਮੈਂ ਸਕੂਟਰ 'ਤੇ ਨਹੀਂ ਜਾਊਂਗਾ, ਕਿਉਂਕਿ ਇਹ ਠੀਕ ਹੈਗਾ, ਇਹ ਲਿਜਾਣਾ ਠੀਕ ਆ ਮੈਨੂੰ, ਅਤੇ ਸਕੂਟਰ ਨਾਲੋਂ, ਅਤੇ ਆਪਾਂ ਚੱਲ ਜਾਵਾਂਗੇ। ਅਤੇ ਮੈਂ ਬਾਈਕ ਕਰਨੀ ਸਟਾਰਟ ਹੈ ਕਿ ਨਹੀਂ, ਉਹ ਚੱਲ ਕੇ ਆਪਣੀ ਬਾਈਕ
ठीक, थोड़े गर्म हो लेंगे तेन। ओके बाइक हो गई गर्म तो मेरे हूँ चलना चाहिए गा। ऐसे अपनी फेवरेट जगह ते जिथे कि बिल्कुल शांत माहौल, बिल्कुल कोई ट्रैफिक नहीं हैगी, नहीं कोई ज़्यादा नॉइस नहीं हैगी, है बिल्कुल शांत इन्वायरमेंट बहुत ही बढ़िया होंगे। इस साइड पर जिथे मैं हैगा तुसी देख सकते हो कि बैक साइड पर भी किन्ने दरख्त ने गे, है ना, भी कोई इदा है ना नैचुरल चीज़ है इतने, ता ही मैं आना होना। पहले तो मोस्टली मानो कि वीकली मैं आना होंगे, तुम मेरी लास्ट वीडियो देखे हो, लास्ट जो तुम मेरे लास्ट ब्लॉग देखे हो शायद देखे हो, मैं वह लिंक सुन दे दूंगा भी लास्ट मैं जो आया फस्ट ब्लॉग किया ट्रैवल का, तो उत्थे मैं काफ़ी कुछ दस्या इतने मैं आता रहा। तो चलो एनी वाइज मैं मन किया यार मैं इधर साइड आवा, कुछ ना मन जो इदा होया पैसे मैं चलो कितने ना कि घूम के आया जाए थोड़ा बाहर कुछ शांति जी जगह पर। तो मैं अज आया इतने काफ़ी टाइम उ बितावगा, आई थिंक जिन्ना भी टाइम लगता आप उ बितावे। तो बिल्कुल तुम देख सकते कोई इतने ट्रैफिक नहीं हैगी मेरे साइड पर, तुम थोड़ी चल रही है कि पहले तो बहुत ज़्यादा फुल भरी होंगी ये वाली नहर, जाने कि फुल एन पानी फुल भरिया होंगे ये हूँ, तो घट गया पानी ये थोड़ा थोड़ा पानी है बट बिल्कुल स्लो स्लो चल रहा है ये पानी। तो मैं इतने कुछ टाइम बितावगा फिर थोड़े टाइम बाद चला जावगा अपने काम के लिए जिसलिए मैं आया सीगा वह करा। तो फिलहाल तो मोरे तुम थोड़ा अपना टाइम एक्सपेंड करा, क्योंकि हो सकता कि मैं थोड़ा अगे जाव, मैं तुम दिखा उस साइड पर जी तुम साइड देख रहे सामने, मैं सारा होर थोड़ा अगे जावा। तो मैं काफ़ी अगे भी आ गया से निकल के अपने ट्रैवल के लिए, तो थोड़ा टाइम मैं बिताऊंगा इतने, थोड़े फर टाइम बिता के मैं चले जाऊंगा। तो मैं सू एक चीज़ दिखाना कि होया ना, मैं दूरों आ रहा है तो इतने एक चीज़ है सामने मैं सू दिखागा, मैंने लगे भी ना कोई नहर के कुर्सी डा के कोई बैठा गा दूर इदा मैं हों भी कोई बंदा ना नहर के कोई कुर्सी डा के बैठा गा, तो मैं सू दिखा की चीज़ सी वो सामने तो चीज़ देख रहे ना। मैंने लगे भी कोई कोई ना पेड़ आ जो गिरया होगा, तो मैंने एवं लगे कि दूरों जिमें है ना भी कोई कुर्सी बिच डाक के बैठा गा दूरों, तो इदा फील इदा लगता भी जिमें कोई है ना कोई इंसान बैठा गा नहर के भी कुर्सी डाक के। तो जो मैं नवे मैं भी देखे यार कोई चीज़ हैगी, मैंने फील हो इदा भी हाँ कोई दूरों। हूँ मैं खड़ा सी इस जगह पर, मैं हमेशा इतने आ नहीं हों मोस्टली, तो अज मैं आएगा हो सकता मैं थोड़ा अगे होर जाव तो इंजॉय कर। मोस्टली इतने रेगूलर आना हूँ आई थिंक वीकली विच एक या दो बार, बट मैं हूँ नहीं आता, बहुत घट आना, बहुत रेयर आना गा कुछ देख के आना। तो मौसम भी बहुत अच्छा गा, धुप निकली हुई सी, मैं चल चल देंगे। तो मैं हो सकता थोड़ी हो दूर अगे जाव, तो मैं थोड़ा होर अगे जाना गा। तो एक हाथ में मेरा कैमरा, तो एक हाथ मैं बाइक चला रहा है, हौली हौली बिल्कुल स्लो जा रहा। आई थिंक ज़्यादा दूर नहीं मैं जाऊँगा, थोड़ी नेड़े ही जाऊँगा। ओके मैं काफ़ी देर हो गई से इतने खड़े तकरीब मैं एक घंटा हो गया खड़े। आई होप कि सोनू भी अच्छा लग गया होगा, देखो मैंने तो बहुत अच्छा लग रहा इधर आके। तो फिलहाल हूँ मैं जाऊँगा घर अपने घर सोचो, हाँ मैंने काम हो रहा वो तो पेंडिंग रह गया जी मैंने भुल गया, तो वह जाता जो मैं हूँ कर लूँगा। तो फिलहाल तो मैं काफ़ी अच्छा लगे इतने आके, हवा भी काफ़ी चल रही हैगी, तो काफ़ी शांत जहा माहौल है सू दस के हटा ना। तो हूँ मैं चलता कर लूँ, क्योंकि मैंने फोन कॉल आए ने घर तो भी जल्दी आ थोड़ा काम सेगा, तो जाता हुआ जो मैं घर लिए समान लैके जाएगा आई थिंक खाने वाली चीज़ है वो लैके जाऊँगा, तो उतना थोड़ा बहुत टाइम 5-10 मिनट लगन गए। तो चलते आप हूँ घर, तो जो आप जाते जी चीज़ परचेज करनी है वह कर लाँगा खाने वाली। तो काफ़ी दूर आ गया मैं, तो काफ़ी देर उड़े खड़े आ, तो हूँ आई थिंक मैंने चलना चाहिए गा, तो जाके मैंने होर भी काम करने कि स्लो चल रहे या तेज़ नहीं चल रहा मैं। तो एक हाथ आई थिंक मेरे पिछे भी ज़्यादा ट्रैफिक तो है नहीं, क्योंकि मैं इस करके कैमरा तो फड़िया, क्योंकि ट्रैफिक ज़्यादा नहीं हैगी तो आराम नाल जा रहा है। एक हाथ मेरे कैमरा फड़िया होया, तो एक हाथ मैं बाइक चला रहा बिल्कुल स्लो, तो बिल्कुल फस्ट गियर बाइक जा रही है, बिल्कुल स्लोली स्लोली जा रही है, क्योंकि ज़्यादा तुम देख सकते हो मैं ज़्यादा तेज़ नहीं हैगा। तो काफ़ी अच्छा लग रहा है, आई थिंक थोड़ी मैं तेज़ चलानी चाहिए है बाइक, क्योंकि मैं जल्द जाना गा। थोड़ा मैं तेज़ चला रहा बाइक, थोड़ी थोड़ी तेज़ चला रहा, ज़्यादा तेज़ नहीं चला रहा मैं बाइक। आई थिंक मैंने उम्मीद है कि मेरी आवाज़ सही आती हो, क्योंकि थोड़ी दिक्कत आ जिसमें कि मैं एक हाथ से कैमरा फड़िया हो, एक हाथ मैं बाइक चला रहा है,
ਪਿੱਛੇ ਤੁਸੀਂ ਦੇਖ ਸਕਦੇ ਨਹਿਰ ਆਈ ਥਿੰਕ ਮੈਂ ਇੱਥੇ ਦੱਸਿਆ ਨਹੀਂ ਮੈਂ ਕੋਈ ਸਾਹਮਣੇ ਕੁਰਸੀ ਕੋਈ ਡਾਈ ਬੈਠਾ ਹੈਗਾ ਅਤੇ ਮੈਂ ਤੁਹਾਨੂੰ ਦਿਖਾਉਣਾ ਗਾ ਉਹ ਕਿੱਦਾਂ ਉਹ ਕਾਫੀ ਦੂਰ ਆ ਗਈ ਉਰੋਂ ਅਤੇ ਦੂਰ ਤੋਂ ਬਸ ਇੱਦਾਂ ਲੱਗਦਾ ਹੈਗਾ ਵੀ ਜਿਵੇਂ ਕੋਈ ਚੀਜ਼ ਬੈਠੀ ਹੁੰਦੀ ਆ ਨਹਿਰ 'ਚ ਕੁਰਸੀ ਡਾਈ ਅਤੇ ਉਵੇਂ ਲੱਗਦਾ ਹੈਗਾ ਮੈਂ ਤੁਹਾਨੂੰ ਦਿਖਾਉਣਾ ਦੁਬਾਰਾ ਤੋਂ ਫਿਰ ਦਿਖਾਉਣ ਦੀ ਕੋਸ਼ਿਸ਼ ਕਰਦਾ ਗਾ ਤੁਹਾਨੂੰ ਮੈਂ ਇੱਦਾਂ ਲੱਗਦਾ ਕਿ ਵਿੱਚ ਕੋਈ ਚੇਅਰ ਡਾ ਕੇ ਬੈਠਾ ਹੁੰਦਾ ਨਹਿਰ ਦੇ ਵਿੱਚ ਜਲਦੀ ਚਲਾਉਣੇ ਬਾਈਕ ਮੈਂ ਆਇਆ ਸੀ ਕੁਲਾੜੀ ਅਤੇ ਗੁੜ ਅਤੇ ਮੈਂ ਚਾਹੇ ਗੁੜ ਖਾਂਦੇ ਯਾਰ ਕਿਉਂਕਿ ਮੈਂ ਮੋਸਟਲੀ ਗੁੜ ਖਾਂਦਾ ਅਤੇ ਘਰ ਵਾਸਤੇ ਵੀ ਕੁਛ ਗੁੜ ਲੈ ਕਿਉਂਕਿ ਇਹ ਬਹੁਤ ਟੇਸਟੀ ਗੁੜ ਹੁੰਦਾ ਗਾ ਪਿੱਛੇ ਮੇਰੇ ਕੁਲਾੜੀ ਚੱਲ ਰਹੀ ਆ ਅਤੇ ਮੈਂ ਤਾਂ ਹੀ ਇੱਥੇ ਆਇਆ ਮੈਂ ਚੱਲ ਗੁੜ ਲੈ ਕੇ ਚੱਲ ਦਿਆਂਗੇ ਘਰ ਵਾਸਤੇ ਕਿਉਂਕਿ ਖਤਮ ਹੋਇਆ ਪਿਆ ਸੀਗਾ ਤਾਂ ਹੀ ਮੈਂ ਅੱਜ ਉਰੇ ਆਇਆ ਸੀਗਾ ਅਤੇ ਬਸ ਨਾਲੇ ਆਪਾਂ ਤੁਹਾਨੂੰ ਕੁਲਾੜੀ ਦਿਖਾਉਣਾ ਵੀ ਕਿੱਦਾਂ ਗੁੜ ਕੱਢਿਆ ਜਾਂਦਾ ਨਾਲ ਤੁਹਾਨੂੰ ਉਹ ਦਿਖਾਊਂਗਾ ਅਤੇ ਆਪਾਂ ਮੈਂ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਗੁੜ ਬਣਦਾ ਹੁੰਦਾ ਗਾ ਓਕੇ ਮੈਂ ਫਾਈਨਲੀ ਆ ਗਿਆ ਜਿੱਥੇ ਗੁੜ ਬਣਦਾ ਹੁੰਦਾ ਸ਼ੱਕਰ ਵੀ ਕੱਢ ਰਹੇ ਨੇ ਮੈਂ ਸਾਹਮਣੇ ਤੁਸੀਂ ਦੇਖੋਗੇ ਮੈਂ ਦਿਖਾਉਣਾ ਤੁਹਾਨੂੰ ਵੀ ਕਿੱਦਾਂ ਗੁੜ ਕੱਢਿਆ ਜਾਂਦਾ ਗਾ ਅਤੇ ਕਾਫੀ ਦੇਰ 'ਤੇ ਲੱਗਿਆ ਕਾਫੀ ਸਫਾਈ ਬਹੁਤ ਜ਼ਿਆਦਾ ਯਾਰ ਹੋਏ ਮੈਂ ਤਾਂ ਹੀ ਹਮੇਸ਼ਾ ਉਰੇ ਆਉਣਾ ਕਿਉਂਕਿ ਸਫਾਈ ਦਾ ਯਾਰ ਬਹੁਤ ਜ਼ਿਆਦਾ ਖਿਆਲ ਰੱਖਦੇ ਨੇ ਦੇਖਦੇ ਹੋਗੇ ਮੈਂ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਗੁੜ ਕੱਢ ਰਹੇ ਨੇ ਅਤੇ ਇਹ ਸ਼ੱਕਰ ਪਈ ਸੀਗੀ ਔਰ ਸ਼ੱਕਰ ਆ ਗਈ ਦੇਖ ਸਕਦੇ ਸ਼ੱਕਰ ਬਹੁਤ ਕਲਰ ਹੀ ਬੜਾ ਵਧੀਆ ਲੱਗ ਰਿਹਾ ਹੈਗਾ ਜਿਹੜੇ ਆਮ ਖਰੀਦਦੇ ਆਪਾਂ ਸ਼ੱਕਰ ਉਹ ਤਾਂ ਕੁਛ ਰੰਗ ਕੁਛ ਹੋਰ ਹੁੰਦਾ ਬਟ ਇਹਦਾ ਰੰਗ ਕੁਛ ਹੋਰ ਹੈਗਾ ਅਤੇ ਕਾਫੀ ਅੱਛਾ ਲੱਗ ਰਿਹਾ ਹੈ ਪਪੀਰਾ ਇੱਧਰ ਆਪਣੇ ਭਾਈ ਇੱਧਰ ਕੱਢ ਰਿਹਾ ਸੱਤ ਗੁੜ ਗੁੜ ਬਣਾ ਰਿਹਾ ਹੈਗਾ ਮੈਂ ਬਾਹਰ ਤੋਂ ਤੁਹਾਨੂੰ ਦਿਖਾਉਣਾ ਹੈਗਾ ਮੈਂ ਅਤੇ ਇਹ ਗੰਨੇ ਦਾ ਰਸ ਆ ਇਹਦੇ ਬਾਅਦ ਉੱਥੇ ਟ੍ਰਾਂਸਫਰ ਹੁੰਦਾ ਹੈਗਾ ਅਤੇ ਮੈਂ ਉਸ ਤੋਂ ਬਾਅਦ ਆਪਾਂ ਲਵਾਂਗੇ ਗੁੜ ਫਿਰ ਚੱਲਦੇ ਆਪਾਂ ਘਰ ਨੂੰ ਅਤੇ ਆਪਾਂ ਇੱਕ ਵਾਰ ਤੁਹਾਨੂੰ ਫਿਰ ਦਿਖਾਉਣਾ ਹੈਗਾ ਕਿ ਬੜੇ ਸਫਾਈ ਨਾਲ ਵੀ ਯਾਰ ਗੁੜ ਤਿਆਰ ਕੀਤਾ ਜਾਂਦਾ ਕਿ ਮੈਂ ਬੈਕ ਸਾਈਡ 'ਤੇ ਦੇਖ ਸਕਦਾ ਵੀ ਕਿੰਨਾ ਸਹੀ ਤਰੀਕੇ ਨਾਲ ਸਫਾਈ ਨਾਲ ਵੀ ਗੁੜ ਕੱਢਿਆ ਜਾ ਰਿਹਾ ਹੈਗਾ ਅਤੇ ਚੱਲਦੇ ਆਪਾਂ ਥੋੜ੍ਹੀ ਦੇਰ ਪਰਚੇਸ ਵੀ ਕਰਾਂਗੇ ਗੁੜ ਘਰ ਵਾਸਤੇ ਨਹੀਂ ਭਿੰਡੀ ਦਾ ਕੁਛ ਕਹਿ ਰਹੇ ਨੇ ਅੰਕਲ ਮੈਂ ਇਹਨਾਂ ਗੱਲ ਕੀਤੀ ਸੀਗੀ ਹੁਣੇ ਅਤੇ ਉਹ ਕਹਿ ਰਹੇ ਵੀ ਭਿੰਡੀ ਦਾ ਕੁਛ ਦੇ ਪਾਣੀ ਨਾਲ ਮੈਲ ਕਰ ਓਕੇ ਹਾਂ ਤਾਂ ਭਿੰਡੀ ਦਾ ਜੜਾ ਹੁੰਦਾ ਸਪਲਾਈ ਜੜਾ ਹੈ ਨਾ ਭਿੰਡੀ ਜਾਣੀ ਕਿ ਭਿੰਡੀ ਜੜਾ ਹੁੰਦੀ ਹੈ ਉਹ ਨਾ ਬਿਲਕੁਲ ਸਾਫ਼ ਐਂਡ ਨੈਚੁਰਲ ਤਰੀਕੇ ਨਾਲ ਗੁੜ ਬਣਾਇਆ ਅੰਕਲ ਮੈਨੂੰ ਕਹਿ ਰਹੇ ਔਰਗੈਨਿਕ ਤਰੀਕੇ ਨਾਲ ਯਾਨੀ ਕਿ ਗੁੜ ਤਿਆਰ ਕੀਤਾ ਜਾਂਦਾ ਔਰ ਇਸ ਵਕਤ ਯਾਨੀ ਕਿ ਵਿਦਆਊਟ ਐਨੀ ਰਸਾਇਣ ਵੀ ਕੁਛ ਯੂਜ਼ ਨਹੀਂ ਕਰਦੇ ਗੇ ਅਤੇ ਕਰ ਵੀ ਇਹ ਕਲਰ ਕੁਛ ਹੋਰ ਹੀ ਆ ਅਮੇਜ਼ਿੰਗ ਦਾ ਸ਼ੱਕਰ ਦਾ ਕਲਰ ਹੈਗਾ ਜਾਣੀ ਕਿ ਬਿਲਕੁਲ ਨੈਚੁਰਲ ਰੰਗ ਆ ਸ਼ੱਕਰ ਦਾ ਵੀ ਯਾਰ ਕੋਈ ਇਹ ਨਹੀਂ ਹੈਗਾ ਰਸਾਇਣਿਕ ਤਰੀਕੇ ਨਾਲ ਬਣਾਈ ਹੋਊਗੀ ਤਾਂ ਕੁਛ ਬਿਲਕੁਲ ਨਹੀਂ ਹੈਗਾ ਗਾ ਕਾਫੀ ਤਰ੍ਹਾਂ ਦੇ ਫਲੇਵਰ ਵੀ ਤਿਆਰ ਕਰ ਦੇਣਗੇ ਕੁਲਾੜੀ ਦੇ ਉੱਤੇ ਸ਼ੱਕਰ ਦੇ ਗੁੜ ਦੇ ਅਤੇ ਜੇ ਕਿਸੇ ਨੇ ਮੈਂ ਤਾਂ ਇਹ ਕਹਾਂਗਾ ਜੇ ਕਿਸੇ ਤਿਆਰ ਕਰਵਾਉਣਾ ਬਿਲਕੁਲ ਉਹ ਤਿਆਰ ਕਰਵਾ ਕੇ ਲੈ ਕੇ ਕੇਤੂਰੀ ਤੋਂ ਮੇਲਕੋਟਲਾ ਰੋਡ ਦੇ ਉੱਤੇ ਇਹਨਾਂ ਦਾ ਕੁਲਾੜ ਚੱਲਦਾ ਗਾ ਚੱਪ ਤੀਜਾ ਦਾ ਇਹ ਕੁਲਾੜ ਚੱਲਦਾ ਯਾਨੀ ਕਿ ਕਲਰ ਵੀ ਹੋਰ ਹੀ ਆ ਕੁਛ ਸ਼ੱਕਰ ਦਾ ਬਿਲਕੁਲ ਡਿਫਰੈਂਟ ਕਲਰ ਹੈਗਾ ਮੈਨੂੰ ਕਾਫੀ ਦੇਰ ਹੋ ਗਈ ਰਿਹਾ ਇਹਨੂੰ ਅਤੇ ਮੈਂ ਹੁਣ ਲਵਾਂ ਪਰਚੇਸ ਕਰਾਂ ਗੁੜ ਅਤੇ ਫਿਰ ਆਪਾਂ ਚੱਲਦੇ ਉਹਦੇ ਮੈਂ ਤੁਹਾਨੂੰ ਰਸ ਵੀ ਕੱਢ ਰਹੇ ਨੇ ਯਾਰ ਚੱਲ ਦਿਆਂਗੇ ਅਤੇ ਗੁੜ ਖਰੀਦ ਦਿਆਂਗੇ ਮੈਂ ਖਾ ਰਿਹਾ ਸੀ ਮੈਨੂੰ ਗੁੜ ਜਾਣੀ ਕਿ ਬਹੁਤ ਵਧੀਆ ਹੋਇਆ ਸੀ ਅੰਕਲ ਨੇ ਇਹਨਾਂ ਦਾ ਕੁਲਾੜੀ ਹੈਗੀ ਅਤੇ ਕਾਫੀ ਅੱਛਾ ਤਿਆਰ ਕਰਦੇ ਨੇ ਗੁੜ ਅਤੇ ਮੈਂ ਸਭ ਖਾ ਕੇ ਰਸਤਾ ਵੀ ਕਿਹਾ ਕਿਉਂਕਿ ਮੈਨੂੰ ਤਾਂ ਪਤਾ ਮੋਸਟਲੀ ਮੈਂ ਖਾਣਾ ਰਹਿੰਦਾ ਉਹਨਾਂ ਨੂੰ ਲੈ ਕੇ ਜਾਂਦਾ ਪਹਿਲਾਂ ਵੀ ਅਤੇ ਮੈਂ ਅੱਜ ਸਪੈਸ਼ਲੀ ਆਇਆ ਸੀਗਾ ਮੈਂ ਚੱਲ ਯਾਰ ਘਰ ਖਤਮ ਹੋ ਰਿਹਾ ਗੁੜ ਕਿਉਂਕਿ ਮੈਂ ਲੈ ਕੇ ਜਾਵਾਂ ਅਤੇ ਮੈਂ ਖਾ ਕੇ ਰਸਤਾ ਕਿੱਦਾਂ ਦਾ ਗਾ ਬਹੁਤ ਵਧੀਆ ਹੈਗਾ ਅਤੇ ਬਹੁਤ ਹੀ ਟੇਸਟੀ ਬਣਿਆ ਹੈਗਾ ਓਕੇ ਮੈਂ ਫਾਈਨਲੀ ਲੈ ਲਿਆ ਸੀ ਗੁੜ ਅਤੇ ਇੱਕ ਲੈ ਲਿਆ ਸੀ ਚਣਾ ਯਾਨੀ ਕਿ ਮਿੱਠਾ ਚਣਾ ਗਾ ਇਹ ਆਪਣਾ ਗੁੜ ਦੇ ਵਿੱਚ ਇਹਨੂੰ ਮਿਕਸਿੰਗ ਕੀਤਾ ਹੋਇਆ ਗਾ ਯਾਨੀ ਕਿ ਬਹੁਤ ਸਵਾਦ ਹੁੰਦਾ ਗਾ ਇਹ ਮੈਂ ਲੈ ਗਿਆ ਅਤੇ ਇੱਕ ਲੈ ਗਿਆ ਮੈਂ ਗੁੜ ਇਹ ਵਾਲਾ ਅਤੇ ਇੱਕ ਚਣਾ ਅਤੇ ਇਹ ਦੋਵੇਂ ਇਹ ਆਪਣੀ ਦੋ ਚੀਜ਼ਾਂ ਲੈਤੀਆਂ ਨੇਗੀਆਂ ਅਤੇ ਚੱਲਦੇ ਆਪਾਂ ਹੁਣ ਕਰ ਨੂੰ ਕਿਉਂਕਿ ਕਾਫੀ ਦੇਰ ਹੋ ਗਈ ਮੈਨੂੰ ਆਇਆ ਨੂੰ ਮੋਸਟਲੀ 1.5-2 ਘੰਟੇ ਹੋ ਗਏ ਨੇ ਮੈਂ ਜਾਣਾ ਕਰੇ ਮੈਨੂੰ ਫੋਨ ਕਾਲ ਆ ਰਹੇ ਨੇ ਜਲਦੀ ਜਲਦੀ ਵੀ ਘਰ ਆ ਕੇ ਕੰਮ ਹੈਗਾ ਅਤੇ ਆਪਾਂ ਚੱਲਦੇ ਹੁਣ ਕਰ ਨੂੰ ਚਾਬੀ ਨਹੀਂ ਮਿਲ ਰਹੀ ਪਈ ਕਿੱਧਰ ਆਹ ਮਿਲ ਗਈ ਚਾਬੀ ਬਸ ਮੈਂ ਹਾਲੇ ਹੁਣ ਹੀ ਘਰ ਆਇਆ ਹੈਗਾ ਅਤੇ ਮੈਨੂੰ ਥੋੜ੍ਹੇ ਕੰਮ ਆ ਉਹ ਕਰ ਦਿਆਂਗੇ
ਤੇ ਥੋੜੇ ਦੁੱਧ ਪੀਨੇ ਆ ਕਿਉਂਕਿ ਮੈਨੂੰ ਭੁੱਖ ਵੀ ਲੱਗੀ ਹੈਗੀ। ਚਣੇ ਨੇਗੇ ਉਹ ਲੈ ਕੇ ਖਾਣ ਬਹੁਤ ਟੇਸਟੀ ਨੇ ਮੰਮੀ, ਮੈਂ ਖਾਧੇ ਨੇ ਹੁਣ, ਬਹੁਤ ਟੇਸਟੀ ਨੇ, ਖਾ ਕੇ ਦੇਖ। ਚਣੇ ਯਾਨੀ ਕਿ ਇਹ ਨਾ ਚਣੇ ਦੇ ਬਣੇ ਹੋਏ ਨੇ ਮੰਮੀ, ਉਹਦੇ ਬਣੇ ਕਿਤੇ ਗੁੜ, ਗੁੜ ਦੇ ਬਣੇ ਹੋਏ ਨੇ ਚਣੇ, ਗੁੜ ਦੇ ਖਾ ਕੇ ਦੇਖ ਮੰਮੀ, ਬਹੁਤ ਟੇਸਟੀ ਬਣੇ ਨੇ ਯਾਰ। ਮੈਨੂੰ ਭੁੱਖ ਲੱਗੀ ਆ ਬਹੁਤ ਜ਼ੋਰਾਂ ਦੇ ਨਾਲ ਯਾਰ, ਕਿਉਂਕਿ ਮੈਂ 2 ਘੰਟੇ ਹੋ ਗਏ ਮੈਨੂੰ ਬਾਹਰ ਗਏ ਹੋਏ ਨੇ, ਹੁਣ ਮੈਨੂੰ ਲੱਗੇ ਭੁੱਖ ਬਹੁਤ ਜ਼ੋਰ ਦੀ, ਅਤੇ ਮੈਂ ਦੇਖਦਾ ਕੀ ਖਾਵਾਂ। ਟਾਈਮ ਵੀ ਹਲੇ ਵੱਜੇ ਨੇ 4 ਵੱਜ ਗਏ ਨੇਗੇ ਹਲੇ, ਅਤੇ 5 ਵਜੇ ਦੁੱਧ ਗਰਮ ਹੋ, 1 ਘੰਟਾ ਵੇਟ ਹੋਰ ਕਰ ਲੈਂਦੇ ਗੇ, ਫਿਰ ਪੀਊਂਗਾ ਮੈਂ ਦੁੱਧ, ਉਹਦੇ ਨਾਲ ਕੁਛ ਹੋਰ ਖਾਵਾਂਗਾ, ਇਹਨੇ ਮੈਂ ਹੋਰ ਆਪਣਾ ਕੁਛ ਕੰਮ ਕਰਦਾ। ਮੈਂ ਪੀਊਂਗਾ ਇਸ ਵਕਤ ਦੁੱਧ, ਗਰਮ ਹੋ ਚੁੱਕਿਆ ਹੈਗਾ, ਅਤੇ ਕਿਉਂਕਿ ਮੈਂ ਪਹਿਲਾਂ ਦੱਸਿਆ ਸੀਗਾ ਮੈਨੂੰ ਭੁੱਖ ਲੱਗੀ ਹੈ, ਇਸ ਵਕਤ ਵੱਜ ਚੁੱਕੇ, ਮੈਂ ਦੇਖਿਆ ਟਾਈਮ ਵੱਜ ਚੁੱਕੇ 5, ਮੈਂ 1 ਘੰਟੇ ਬਾਅਦ ਦੁੱਧ ਪੀ ਰਿਹਾ ਹੈਗਾ। 1 ਮਿੰਟ ਪਹਿਲਾਂ ਕਿਹਾ ਸੀ ਮੈਂ 4 ਵੱਜ ਚੁੱਕੇ ਨੇ, 5 ਵਜੇ ਕਿਹਾ ਸੀ ਮੈਂ ਦੁੱਧ ਪੀਊਂਗਾ, ਇਸ ਵਕਤ 5 ਵੱਜ ਚੁੱਕੇ, ਦੁੱਧ ਹੋ ਚੁੱਕਿਆ ਗਰਮ, ਅਤੇ ਮੈਂ ਚੱਕਾਂਗਾ ਗਿਲਾਸ, ਛੋਟਾ ਗਿਲਾਸ ਕਿ ਮੈਂ ਚੱਕ ਲਿਆ ਕੱਪ, ਅਤੇ ਇਹ 'ਚ ਪਾਵਾਂਗਾ ਦੁੱਧ। ਮੈਂ ਕੰਮ ਕਰ ਰਿਹਾ ਸੀ ਬੈਠਾ, ਅਤੇ ਇਸ ਨੂੰ ਮੈਨੂੰ ਭੁੱਖ ਲੱਗੀ, ਅਤੇ ਮੈਂ ਚਲੋ ਮੈਂ ਸੋਚਦਾ ਕਿ ਚਲ ਪਹਿਲਾਂ ਦੁੱਧ ਪੀਤਾ ਜਾਵੇ। ਓਕੇ ਮੈਂ ਰੱਖ ਦਿੰਦਾ ਇਹ ਉੱਤੇ, ਢੱਕ ਦਿੰਦਾ ਅਤੇ ਕੱਪ 'ਚ ਪਾ ਲਏ ਮੈਨੇ ਦੁੱਧ। ਓਕੇ ਮੈਂ ਪੀਣਾ ਦੁੱਧ, ਉਸ ਤੋਂ ਬਾਅਦ ਉਸਨੂੰ ਮਿਲਦਾਗਾ, ਅਤੇ ਮੈਂ ਕੁਛ ਹੋਰ ਕੁਛ ਖਾ ਲਊਂਗਾ, ਨਮਕੀਨ ਪਿਆ ਘਰ ਦੇ ਵਿੱਚ ਉਹ ਖਾ ਲਊਂਗਾ ਇਹਦੇ ਨਾਲ, ਅਤੇ ਪਹਿਲਾਂ ਤਾਂ ਮੈਂ ਕਰੂੰਗਾ ਜਦੋਂ ਕੰਮ ਚੱਲ ਰਿਹਾ ਇਸ ਵਕਤ ਲੈਪਟਾਪ 'ਤੇ ਉਹ ਕਰਾਂ, ਕਿਉਂਕਿ ਮੈਂ ਵੀਡੀਓ ਐਡੀਟਿੰਗ ਕਰ ਰਿਹਾ, ਵੀਡੀਓ ਐਡਿਟ ਕਰਦੇ ਮੈਨੂੰ ਭੁੱਖ ਲੱਗੀ ਸੀਗੀ, ਅਤੇ ਮੈਂ ਚਲੋ ਕੋਈ ਗੱਲ ਨਹੀਂ ਪਹਿਲਾਂ ਪੀਂਦੇ ਆਪਾਂ ਦੁੱਧ, ਫਿਰ ਕਰਾਂਗੇ ਵੀਡੀਓ ਐਡੀਟਿੰਗ ਦੁਬਾਰਾ ਤੋਂ। ਆਈ ਹੋਪ ਕਿ ਅੱਜ ਦਾ ਵੀਡੀਓ ਸਾਨੂੰ ਬਹੁਤ ਅੱਛਾ ਲੱਗਿਆ ਹੋਊ, ਕੁਛ ਵੀ ਅੱਛਾ ਲੱਗਿਆ, ਕੁਛ ਵੀ ਬੁਰਾ ਲੱਗਿਆ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਆਪਣੇ ਇਹ ਵੀਡੀਓ ਦੋਸਤਾਂ ਮਿੱਤਰਾਂ ਨੂੰ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ, ਅਤੇ ਨਾਲ ਦੇ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਓ, ਤਾਂ ਕਿ ਤੁਹਾਨੂੰ ਨੈਕਸਟ ਵੀਡੀਓ ਦੀ ਜੋ ਵੀ ਆਪਣੀ ਨੋਟੀਫਿਕੇਸ਼ਨ ਜ਼ਰੂਰ ਮਿਲਦਾ ਰਹੇ। ਮਿਲਦੇ ਆਪਾਂ ਇੱਕ ਹੋਰ ਅੱਛੇ ਜਿਹੇ ਵੀਡੀਓ ਵਿੱਚ, ਅੱਛੇ ਜਿਹੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।